ਲੋਕ ਸਭਾ ਚੋਣ ਦੰਗਲ ਵਿੱਚ ਬਠਿੰਡਾ ਲੋਕ ਸਭਾ ਹਲਕਾ ਪੰਜਾਬ ਦੇ ਸਭ ਤੋਂ ਹੌਟ ਹਲਕਿਆਂ ਵਿੱਚ ਸ਼ੁਮਾਰ ਹੈ ਤੇ ਇਸ ਹਲਕੇ ਤੋਂ ਆਮ ਆਦਮੀ ਪਾਰਟੀ ਦੀਆਂ ਸੰਭਾਵਨਾਵਾਂ ਦੀ ਪੜਚੋਲ ਤੋਂ ਪਹਿਲਾਂ ਇੱਕ ਨਜ਼ਰ ਇਸ ਹਲਕੇ ਦੇ ਸਿਆਸੀ ਇਤਿਹਾਸ ਤੇ ਮਾਰੀਏ ਤਾਂ ਬਹੁਤ ਪਿੱਛੇ ਨਾ ਜਾਂਦਿਆਂ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਇਸ ਹਲਕੇ ਤੇ 1999 ਦੇ ਵਰ੍ਹੇ ਨੂੰ ਛੱਡ ਦੇਈਏ ਤਾਂ 1996 ਤੋਂ ਲਗਾਤਾਰ ਅਕਾਲੀ ਦਲ ਕਾਬਜ ਰਿਹਾ ਹੈ। 2009 ਵਿੱਚ ਰਾਖਵੇਂ ਹਲਕੇ ਤੋਂ ਜਨਰਲ ਹਲਕਾ ਬਣੇ ਬਠਿੰਡਾ ਵਿੱਚ ਇਸ ਵਾਰ ਮੁਕਾਬਲਾ ਬਹੁਤ ਕੌਣਾ ਹੋਣ ਜਾ ਰਿਹਾ ਹੈ। 2009 ਤੋਂ ਇਸ ਸੀਟ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ। ਨੰਨੀ ਛਾਂ ਦਾ ਨਾਰਾ ਲੈ ਕੇ ਸਿਆਸਤ ਵਿੱਚ ਆਈ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੇ ਇਸ ਹਲਕੇ ਵਿੱਚ ਅਜਿਹੀ ਜੜ ਲਾਈ ਕਿ 2009 ਵਿੱਚ ਸ਼ਾਹੀ ਪਰਿਵਾਰ ਦੇ ਵਾਰਸ ਨੂੰ ਅਜਿਹਾ ਹਰਾਇਆ ਕਿ ਉਹ ਸਰਗਰਮ ਸਿਆਸਤ ਤੋਂ ਹੀ ਬਾਹਰ ਹੋ ਗਏ। 2014 ਵਿੱਚ ਕਾਂਗਰਸ ਦੇ ਚੋਣ ਨਿਸ਼ਾਨ ਤੋਂ ਆਉਣ ਲੜੇ ਆਪਣੇ ਦਿਓਰ ਮਨਪ੍ਰੀਤ ਸਿੰਘ ਬਾਦਲ ਤੋਂ ਬੇਸ਼ੱਕ ਉਹ ਬਹੁਤ ਛੋਟੇ ਫਰਕ ਨਾਲ ਹੀ ਸਹੀ ਦੂਜੀ ਵਾਰ ਹਲਕਾ ਆਪਣੇ ਨਾਮ ਕਰ ਜਿੱਤੇ, ਪਰ ਜਿੱਤ ਦਾ ਫਰਕ ਮਹਿਜ 20,000 ਰਹਿ ਗਿਆ ਸੀ ਤੇ ਇਹੀ ਵਜ੍ਹਾ ਕਿ ਅਕਾਲੀ ਦਲ ਨੂੰ ਇਸ ਸੁਰੱਖਿਅਤ ਜੱਦੀ ਹਲਕੇ ਨੂੰ ਲੈ ਕੇ ਇਸ ਵਾਰ ਫਿਕਰ ਸਤਾ ਰਹੀ ਹੈ ਕਿ ਹਾਰ ਜਿੱਤ ਦਾ ਘਟਦਾ ਇਹ ਅੰਤਰ ਕਿਤੇ ਇਸ ਵਾਰ ਬੇੜੀ ਡੋਬ ਹੀ ਨਾ ਦੇਵੇ। ਉਪਰੋਂ ਮੁਕਾਬਲਾ ਇਸ ਵਾਰ ਕਈ ਕੋਣਾ ਬਣਿਆ ਹੋਇਆ। 2014 ਵਿੱਚ ਪੂਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹਲਕਾ ਬਠਿੰਡਾ ਵਿੱਚ ਹਾਲਾਂਕਿ ਮੱਠੀ ਰਹੀ ਸੀ, ਪਰ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬਠਿੰਡੇ ਵਾਲਿਆਂ ਨੇ ਆਮ ਆਦਮੀ ਪਾਰਟੀ ਨੂੰ ਪਲਕਾਂ ਤੇ ਬਿਠਾਇਆ। ਬਠਿੰਡਾ ਲੋਕ ਸਭਾ ਹਲਕੇ ਵਿੱਚ ਪੈਂਦੇ 9 ਵਿਧਾਨ ਸਭਾ ਹਲਕਿਆਂ ਵਿੱਚੋਂ ਤਲਵੰਡੀ ਸਾਬੋ, ਬਠਿੰਡਾ ਦਿਹਾਤੀ, ਮੌੜ, ਮਾਨਸਾ ਤੇ ਬੁਢਲਾਡਾ ਕੁੱਲ 5 ਵਿਧਾਨ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਕਾਬਜ ਹੈ। ਉਹ ਗੱਲ ਵੱਖ ਹੈ ਕਿ ਹਲਕਾ ਮੌੜ ਤੇ ਹਲਕਾ ਮਾਨਸਾ ਦੇ ਵਿਧਾਇਕ ਕਹਿਣੇ ਤੋਂ ਬਾਹਰ ਨੇ। ਆਪਣਾ ਹੀ ਪਾਰਟੀ ਸਾਥੀ ਸੁਖਪਾਲ ਸਿੰਘ ਖਹਿਰਾ ਵੱਖਰਾ ਫਰੰਟ ਬਣਾ ਬਠਿੰਡਾ ਤੋਂ ਆਣ ਨਿਤਰਿਆ ਹੈ, ਪਰ ਆਮ ਆਦਮੀ ਪਾਰਟੀ ਨੇ ਇਸ ਵਾਰ ਹਲਕੇ ਨੂੰ ਸੰਜੀਦਗੀ ਨਾਲ ਲੈਂਦਿਆਂ ਮੈਦਾਨ ਵਿੱਚ ਮੌਜੂਦਾ ਤਲਵੰਡੀ ਸਾਬੋ ਤੋਂ ਵਿਧਾਇਕ ਬਲਜਿੰਦਰ ਕੌਰ ਨੂੰ ਮੈਦਾਨ ਵਿੱਚ ਉਤਾਰਿਆ। ਬਲਜਿੰਦਰ ਕੌਰ ਨੇ 2017 ਵਿੱਚ ਤਿਕੋਣੇ ਮੁਕਾਬਲੇ ਵਿੱਚ ਕਰੀਬ 20,000 ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ ਸੀ। 2014 ਦੀਆਂ ਲੋਕ ਸਭਾ ਤੋਂ ਹਾਲਾਤ ਇਸ ਵਾਰ ਇਸ ਕਦਰ ਵੱਖ ਨੇ ਕਿ ਉਸ ਵੇਲੇ ਜੇ ਸਿਰਫ ਲਹਿਰ ਸੀ ਤਾਂ ਇਸ ਵੇਲੇ ਪਾਰਟੀ ਕੋਲ ਇੱਕ ਜਥੇਬੰਦਕ ਢਾਂਚਾ ਹੈ। ਅੱਧੇ ਤੋਂ ਵੱਧ ਹਲਕੇ ਵਿੱਚ ਸਰਗਰਮ ਵਿਧਾਇਕ ਹਨ। 2 ਵਿਧਾਇਕ ਨਾਰਾਜ਼ ਜ਼ਰੂਰ ਨੇ, ਪਰ ਜਿਨ੍ਹਾਂ ਨਾਲ ਨਾਰਾਜ਼ ਹੋ ਕੇ ਗਏ ਸਨ ਉਹਨਾਂ ਨਾਲ ਵੀ ਖੁੱਲ੍ਹ ਕੇ ਨਹੀਂ ਤੁਰ ਰਹੇ ਤੇ ਇਸ ਵਾਰ ਮੁਕਾਬਲੇ ਦਾ ਕਈ ਕੋਣਾ ਹੋਣਾ ਵੀ ਆਮ ਆਦਮੀ ਪਾਰਟੀ ਲਈ ਮੁਆਫਿਕ ਹੈ। ਇਸ ਵਾਰ ਵੋਟ ਕਈ ਹਿੱਸਿਆਂ ਵਿੱਚ ਵੰਡੀ ਜਾਣੀ ਹੈ, ਸੋ ਦਿੱਲੀ ਤੋਂ ਬਾਅਦ ਪੰਜਾਬ ਵਿੱਚ ਲੱਗੀ ਇਸ ਪਾਰਟੀ ਦੀ ਜੜ ਫੈਲੇਗੀ ਜਾਂ ਸੁੱਕੇਗੀ ਇਹ ਲੋਕ ਸਭਾ ਚੋਣਾਂ ਦੇ ਇਹਨਾਂ ਨਤੀਜਿਆਂ ਨੇ ਤੈਅ ਕਰਨਾ ਹੈ ਤੇ ਬਠਿੰਡਾ ਦੀ ਜੰਗ ਆਮ ਆਦਮੀ ਪਾਰਟੀ ਲਈ ਨਿਰਣਾਇਕ ਜੰਗ ਹੈ।